हेलो, मेरा नाम चौधरी रजिंदर निजर है। तो मैं पंडोरी निजरां दा जट है, जिन्हें जो कच्चे प्यो दरी बनते पक्के दे नहीं बनते। जिन्हें जो कच्ची इट नहीं होंगी तो पक्की इट किधरों बन जाएगी। इस करके ये होमे जड़ी मन हैगी ना, तन दी ये बाणी ना जलानी हैगी। जिन्हों बाणी समझ आ गई वो होमे जल गई, पर अपनी जात नहीं छुपानी। जन्म देता अकाल पुरख ने तुहानू, आप नहीं तुसी लिया। करके ये पहली रजा आएगी। ये जड़ा हज है ना, हज इसे लिए होंगे कि अपने प्यो का बनो। अज ये हज जाते अपने प्यो न छन जाते हैं। ला इला हज सीगा, बा इला दा उल्टी गंगा। तो तुसी देखे जे किदा है फिर ये सफर करते। इतने मैं कर रहा बिहागड़ा महला चार, सतगुरु रामदास जी इन्हों की पहला तो फंक्शन समझोगे तो तद पता लगेगा भी ये किन्हां नूं कर रहे ने। सन्मुख पैगाम किन्हां दे रहे ने। सतगुरु नानक ने जनरल जनरल पैगाम दिता, सतगुरु अंगद देव जी ने होमे भन्नी। वो तपे मगर सिगे आदमी, मगर उन्होंने क्या अकाल अकाल पुरख मोहरे चढ़ जाओ, उधर नूं मूह करो। ते कुश्तियां कराइया, उन्हां च किसे दे हाथ नहीं चक्किया, उन्होंने सेवा कीती। घड़े भन जांदे सी दुए न्याणे, वो कौड़ा बचन नहीं सी बोलते। तो सतगुरु अंगद देव जी को कहते इदा, उन्होंने कहा पित्तल दिया गागरां बरत लो। तो फिर सुरती वाले जड़े सिगे सिख, वो फिर सतगुरु अमरदेव जी के हाथ पड़ा, उन्होंने उन्होंने दुविधा भन्नी। मनमुख ना बनो, गुरमुख बनो। जेडे गुरमुख सन उन्होंने फिर सतगुरु रामदास जी के हाथ पड़ाए। ये गुरमुख सॉरी, ये गुरमुख उपदेश दे रहे ने। तो दस रहे भी मनमुख की ओरी खुशियत हैगी। तो आ है जो अकाल पुरख न कि मिलना, जेडे अकाल पुरख लोग है उन्होंने बारे दसिया। वो है साधु, साधु होंगे जरा पैसे उन्होंने हथ लाता, कृष्णा की सारी जली होंगी। इस करके और साध जरा कपड़े पा लेंगे भगवे भगवे पकड़े आके आए गुरुद्वारे आ जाते जी। उत्थे सी हॉस्पिटल बनाना, आ करना वह करना। जेडे पैसे थोड़े को उभरा के चले जाते ना, वो एक नंबर के शैतान है दुनिया च। उन्हां तों बच के रहो। वो साध नहीं है, कसाध है। भगत कबीर जी दे एक करी कोई साध आ गया, तो उन्होंने रोटी राटी खिलाई, तो नाले रात रहा। तो सवेरे भगत कबीर जी अपनी लगे पाठ पूठ कर अपने दसन लगे लोगों प्रचार। तो वह कला सीगा, तो उन्हें उन्होंने जड़ी गुथली सी ना कबीर जी की, वह चक ली, चक के तुर पिया। ओ, जानी जान सन भगत कबीर जी। तो मुंडे नूं कहिंदे बे जा इन मेरी थैली लिया इनू। आहो इन्हू थैली जाए, इन कुछ पैसे देिए खान पीन को जाना इन्हें। तो वो गया तो कहता है नहीं कि थैली उसे, तो उन्होंने फिर कहते भी कितने की थैली आ, साध साध को ले गए को ले ला। तो वो दे को ले फिर वो प्रसाद सीगा।
ਤੇ ਇਸ ਤਰ੍ਹਾਂ ਹੈਗਾ ਵੀ ਜਿਹੜਾ ਸਾਧ ਹੁੰਦਾ ਉਹਦੇ ਕੋਲ ਪੈਸਾ ਨਹੀਂ ਹੁੰਦਾ, ਇਸ ਕਰਕੇ ਨਿਰਮਲ ਸੰਤਾਂ ਨੂੰ ਪੈਸੇ ਦੀ ਇਜਾਜ਼ਤ ਨਹੀਂ ਲੈ ਰੱਖਦੇ ਵੀ। ਅਤੇ ਇਹ ਜਿਹੜੇ ਬਾਕੀ ਠੱਗ ਬਹੁਤ ਹੈਗੇ ਨੇ, ਜਿਹੜਾ ਪ੍ਰਚਾਰ ਹੈਗਾ ਬਹੁਤ ਘੱਟ ਹੈਗਾ, ਅਤੇ ਗੁਰਦੁਆਰੇ 'ਚ ਆ ਕੇ ਸਿੱਖ ਕੌਮ ਦਾ ਪ੍ਰਚਾਰ ਕਰ ਜਾਂਦੇ। ਕੌਮ ਮੇਰੀ ਜੱਟ ਹੈਗੀ, ਦੋ ਕੌਮਾਂ ਨਹੀਂ ਹੋ ਸਕਦੀਆਂ, ਜੇ ਸਿੱਖ ਕੌਮ ਬਣਾਵਾਂ ਤਾਂ ਆਪਣੀ ਜੱਟ ਕੌਮ ਨੂੰ ਜਵਾਬ ਦਿੰਦਾ, ਜੱਟ ਕੌਮ ਨੂੰ ਜਵਾਬ ਦਿੰਦਾ ਤਾਂ ਮੈਂ ਉਹ ਹਰਾਮੀ ਬਣਦਾ ਜਿਹੜਾ ਕਿ ਕੰਜਣੀ ਦੇ ਪੇਟ 'ਚ ਹੁੰਦਾ ਹਰਾਮੀ, ਉਹਨੂੰ ਤਾਂ ਪਤਾ ਨਹੀਂ ਹੁੰਦਾ ਪੇ ਦਾ, ਮੈਨੂੰ ਤਾਂ ਪਤਾ ਨਾ ਬਦਤਰ। ਅਤੇ ਇਹਨੇ ਜੀਜੇ ਨੇ ਇਹਨਾਂ ਨੂੰ ਕਿਹਾ ਸੀਗਾ ਸੁਪਰ ਮਾਸਟਰਸ, ਅਤੇ ਉਹ ਜਿਹੜੇ ਜੀਵ ਸੀ ਕਹਿੰਦੇ ਨਾ ਨਾ ਇਸੇ ਸੁਪਰ ਮਾਸਟਰ ਕਿੱਦਾਂ, ਇਸ ਤਾਂ ਆਪਣੇ ਪਿਓਾਂ ਦੇ ਪੈਦਾ ਹੋਇਆ ਸੀ, ਤੁਸੀਂ ਹਰਾਮੀ ਨਹੀਂ ਹੈਗੇ। ਉਹ ਕਹਿੰਦਾ ਜੋ ਕਹਿੰਦੇ ਆ ਠੀਕ ਹੈ, ਪਰ ਜਦੋਂ ਤੁਸੀਂ ਜੀਵ ਬਣ ਜਾਂਦੇ ਆਊਟਵਰਡਲੀ, ਜਿੱਦਾਂ ਸਿੱਖ ਕੌਮ ਬਣਾ ਲੈਂਦੇ, ਉਹਨਾਂ ਨੇ ਜੀਵ ਕੌਮ ਬਣਾ ਲਈ ਨਾ, ਤੁਸੀਂ ਆਪਣੀ ਜੁੱਡਾ ਕੌਮ ਨੂੰ ਜਵਾਬ ਦੇ ਕੇ ਤਾਂ ਖੁਦ ਬਣ ਗਏ ਸੁਪਰ ਮਾਸਟਰਡ। ਅਤੇ ਇਹ ਜਿਹੜੀ ਬਰੀਕੀ ਹੈਗੀ ਇਹ ਉਹਦੇ ਸਮਝ ਆਉਂਦੀ ਜਿਹੜਾ ਸੁਰਤੀ ਵਾਲਾ ਹੈਗਾ, ਪਵਨ ਆਰੰਭ ਸੁਰਤ ਧੁਨ ਚੇਲਾ ਸ਼ਬਦ ਗੁਰੂ ਸੋਰੀ ਵੇਲਾ ਜਿਹੜਾ ਹੈਗਾ ਨਾ, ਪਵਨ ਆਰੰਭ ਸਤਿਗੁਰ ਮਤ ਵੇਲਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਤਿਗੁਰੂ ਜਿਹੜਾ ਅੰਦਰ ਹੈਗਾ, ਇਹ ਹੈਗਾ ਨਾ ਹਰਿਮੰਦਰ, ਹਰਿਮੰਦਰ ਦਾ ਜਿਹੜਾ ਪੁਜਾਰੀ ਉਹਨੂੰ ਰੋਇਲ ਪ੍ਰੀਸਟ ਕਹਿੰਦੇ, ਉਹਨੂੰ ਕਹਿੰਦੇ ਸਤਿਗੁਰੂ। ਸਤਿਗੁਰੂ ਦੋ ਅਰਥਾਂ ਦਾ, ਸੱਤ ਅਤੇ ਗੁਰ, ਉਹ ਆਦਮੀ ਜਿਹੜਾ ਸੱਤ ਦੇ ਗੁਰ ਜਾਣਦਾ ਹੈਗਾ, ਉਹ ਗੁਰ ਜਿਹੜਾ ਦਿੱਤਾ ਸਤਿਗੁਰੂ ਨਾਨਕ ਦੇਵ ਜੀ ਨੇ ਦਿੱਤਾ ਢੰਗ, ਢੰਗ ਜਿਹੜਾ ਵੀ ਕਿੱਦਾਂ ਬਾਣੀ ਨੂੰ ਸਮਝਣਾ ਹੈਗਾ। ਵਿਹਾਗੜਾ ਮਹੱਲਾ ਚੌਥਾ, ਸਭ ਜੀਆ ਤੇਰੇ ਤੂੰ ਵਰਤਦਾ, ਸਾਰੇ ਜੀ ਤੇਰੇ ਹੈਗੇ ਨੇ, ਕਿ ਉਹ ਜਿਹੜਾ ਦੂਜਾ ਆਦਮੀ ਉਹਨੂੰ ਪਤਾ ਵੀ ਜਿਹੜਾ ਅੰਦਰ ਰੂਹ ਜਿਹੜੀ ਹੈਗੀ ਉਹ ਹੈਗੀ ਸੁਪਰ ਨੈਚੁਰਲ ਫਾਦਰ ਦੀ, ਸੁਪਰ ਨੈਚੁਰਲ ਫਾਦਰ ਹੈਗਾ ਪਾਰ ਬ੍ਰਹਮ, ਬ੍ਰਹਮਾ ਜਿਹੜਾ ਹੈਗਾ ਨੈਚੁਰਲ ਹੈਗਾ, ਬ੍ਰਹਮ ਕੇ ਬੇਟੇ ਸ਼ਬਦ ਪਛਾਤਾ, ਆਹ ਜਿਹੜਾ ਹੈਗਾ ਨੈਚੁਰਲ ਫਾਦਰ ਦਾ ਹੈਗਾ। ਅੰਦਰ ਜਿਹੜੀ ਮੇਰੀ ਰੂਹ ਹੈਗੀ ਉਹ ਸੁਪਰ ਨੈਚੁਰਲ ਦੀ, ਉਹ ਨਜ਼ਰ ਨਹੀਂ ਆਉਂਦੀ, ਨਾ ਉਹਨੂੰ ਕੋਈ ਸਟੱਡੀ ਕਰ ਸਕਦਾ ਹੈਗਾ। ਜਿੱਦਾਂ ਨੈਚੁਰਲ ਚੀਜ਼ਾਂ ਨੇ ਸਾਇੰਸ ਦੀਆਂ ਲੈਬੋਰਟਰੀਆਂ 'ਚ ਸਟੱਡੀ ਹੋ ਜਾਂਦੀ ਹੈਗੀ, ਪਰ ਸੁਪਰ ਨੈਚੁਰਲ ਨੂੰ ਕੋਈ ਨਹੀਂ ਕਰ ਸਕਦਾ, ਕਿ ਉਹ ਅਕਾਲ ਪੁਰਖ ਦੀ ਹੈਗੀ ਮੇਹਰ, ਉਹਨੂੰ ਕੋਈ ਨਹੀਂ ਪਛਾਣ ਸਕਦਾ। ਤੇ ਉਹ ਕਹਿੰਦੇ ਸਭ ਜੀਆ ਤੇਰੇ ਤੂੰ ਵਰਤਦਾ, ਸਾਰਿਆਂ 'ਚ ਤੂੰ ਹੈਗਾ ਸੁਪਰ ਨੈਚੁਰਲ ਫਾਦਰ, ਮੇਰੇ ਹਰ ਪ੍ਰਭ ਤੂੰ ਜਾਣੇ, ਜੋ ਜੀਆ ਕਮਾਇਆ ਕਮਾਏ ਰਾਮ, ਤੂੰ ਹਰ ਇੱਕ ਜਦ ਜਾਣਦਾ ਵੀ ਕੀ ਕਮਾਉਂਦਾ ਹੈਗਾ, ਕਿ ਉਹ ਅੰਦਰ ਵਸਦਾ ਨਾ, ਉਹ ਰਾਮ ਰਮ ਰਿਹਾ ਅੰਦਰ, ਉਹ ਸਾਰੀਆਂ ਚੀਜ਼ਾਂ ਜਾਣਦਾ ਵੀ ਤੂੰ ਕੀ ਕਰਦਾ ਹੈਗਾ, ਚੋਰੀ ਕਰਦਾ ਹੋਵੇ ਉਹਨੂੰ ਪਤਾ ਹੈਗਾ, ਸਭ ਕੁਛ ਪਤਾ ਹੈਗਾ। ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀ ਏ, ਸਭ ਵੇਖੇ ਮਨ ਮੁਕਰਾਈਏ ਰਾਮ, ਮਨ ਜਿਹੜਾ ਹੈਗਾ ਨਾ ਰਾਮੀ, ਇਹ ਮੁੱਕਰ ਜਾਂਦਾ, ਕਹਿੰਦਾ ਮੈਂ ਤਾਂ ਨਹੀਂ ਕੀਤੀ, ਅਤੇ ਮੈਨੂੰ ਕਿਸੇ ਨੇ ਦੇਖਿਆ ਨਹੀਂ ਹੈਗਾ, ਕਹਿ ਦਿੰਦਾ ਵੀ ਮੁੱਕਰ ਜਾਂਦਾ, ਪਰ ਅੰਦਰ ਜਿਹੜਾ ਰਾਮ ਹੈਗਾ ਉਹ ਤਾਂ ਦੇਖ ਰਿਹਾ ਨਾ, ਉਹਦੇ ਤੋਂ ਤਾਂ ਨਹੀਂ ਨਾ ਮੁੱਕਰ ਸਕਦਾ। ਇਸ ਕਰਕੇ ਕਹਿੰਦੇ ਵੀ ਉਹ ਜਿਹੜਾ ਰਾਮ ਹੈਗਾ ਉਹ ਸੁਪਰ ਨੈਚੁਰਲ ਫਾਦਰ ਉਹ ਦੇਖ ਰਿਹਾ ਹੈਗਾ। ਮਨਮੁੱਖਾਂ ਨੂੰ ਹਰ ਦੂਰ ਹੈ, ਜਿਹੜੇ ਮਨਮੁੱਖ ਹੁੰਦੇ ਨਾ ਉਹ ਜਿਹੜੇ ਆ ਹੈਗੇ ਨਾ ਮਨਮੁੱਖ, ਮਨਮੁੱਖਾਂ ਦੇ ਅੰਦਰ ਲੋਭ ਰਥ ਹੁੰਦਾ, ਜਦੋਂ ਲੋਭ ਰਥ ਹੋਵੇ ਫਿਰ ਹਰ ਦੂਰ ਹੁੰਦਾ ਅਤੇ ਸ਼ੈਤਾਨ ਅੰਦਰ ਹੁੰਦਾ ਲੋਭੀ ਦਾ। ਅਤੇ ਇਸ ਕਰਕੇ ਗੁਰਬਖਸ਼ ਦੇ ਅੰਦਰ ਉਹ ਲੋਭ ਰਥ ਨਹੀਂ ਹੁੰਦਾ। ਮਨਮੁੱਖਾਂ ਨੂੰ ਹਰ ਦੂਰ ਹੈ ਕਿ ਉਹਨਾਂ ਦੇ ਘਰ ਅੰਦਰ ਲੋਭ ਰਥ ਹੈਗਾ, ਸ਼ੈਤਾਨ ਵਰਤਦਾ ਅੰਦਰ, ਉਹਨਾਂ ਦੇ ਹਰ ਨਹੀਂ ਹੈਗਾ ਅੰਦਰ। ਜਿੱਦੜੀਏ ਸਭ ਬਿਰਥੀ ਗਾਲ ਗਵਾਈਏ ਰਾਮ, ਸਭ ਬਿਰਥੀ, ਉਹਦਾ ਕੋਈ ਫਾਇਦਾ ਨਹੀਂ ਹੈਗਾ ਜਨਮ ਲੈਣ ਦਾ, ਆਦਮੀ ਦਾ ਜਨਮ ਲੈਣ ਜਿਹੜਾ ਦੁਰਲੱਭ ਹੈਗਾ, ਅਤੇ ਇਹ ਜਿਹੜੀ ਆਪਣੀ ਕਮਾਈ ਨਹੀਂ ਕਰ ਸਕਦੇ ਆਪਣੀ, ਯਾਨੀ ਕਿ ਬਿਰਥਾ ਉਹਦਾ ਚਲਾ ਗਿਆ ਜਨਮ।
ਨਾਨਕ ਗੁਰਮੁਖ ਧਿਆਈਏ, ਮੇਰੀ ਜਿੰਦੜੀਏ, ਹਰ ਹਾਜ਼ਰ ਨਦਰੀ ਆਇਆ ਆਏ ਰਾਮ। ਜਦੋਂ ਆਦਮੀ ਗੁਰਮੁਖ ਬਣਦਾ ਨਾ, ਗੁਰਮੁਖ ਉਹ ਹੈਗਾ, ਦੋ ਅਰਥਾਂ ਦਾ ਹੈਗਾ ਗੁਰਮੁਖ, ਗੁਰ ਅਤੇ ਮੁਖ। ਗੁਰ ਹੈਗਾ ਢੰਗ, ਲੋਜੀਕਲ ਰੀਜਨਿੰਗ, ਮੁੱਖ ਹੈਗਾ ਮੂੰਹ। ਉਹ ਆਦਮੀ ਜਿਹੜਾ ਲੋਜੀਕਲ ਰੀਜਨਿੰਗ ਨਾਲ, ਗੁਰ ਨਾਲ ਬੋਲਦਾ ਹੈਗਾ, ਬੇਗੁਰਾ ਨਹੀਂ ਬੋਲਦਾ, ਉਹਨੂੰ ਉਹ ਗੁਰਮੁਖ ਹੁੰਦਾ ਹੈਗਾ। ਅਤੇ ਉਹ ਹੈਗਾ ਕਹਿੰਦੇ ਜਨ, ਜਨ ਹੁੰਦਾ ਪੁੱਤਰ, ਜਨ ਨਾਨਕ ਗੁਰਮੁਖ ਦਿਆਇਆ ਦਿਆਇਆ। ਜਦੋਂ ਆਦਮੀ ਨੇ, ਆਦਮੀ ਗੁਰਮੁਖ ਬਣ ਗਿਆ, ਮੇਰੀ ਜਿੰਦੜੀਏ ਹਰ ਹਾਜ਼ਰ ਨਦਰੀ ਆਈਏ ਰਾਮ, ਤਦ ਉਹਦੇ ਅੰਦਰ ਹਰ ਹੈਗਾ। ਹਰ ਉੱਥੇ ਹੀ ਹੋਏਗਾ ਜੇ ਤੇ ਲੋਭ ਰਤਨ ਹੋਏਗਾ। ਤੇ ਜਿਹੜਾ ਚਤਰ ਚਲਾਕ ਹੈਗਾ ਤੇ ਆਪਣੀਆਂ ਚਲਾਕੀਆਂ ਚਲਾਉਂਦਾ, ਉਹਦੇ ਹਰ ਤਾਂ ਨਹੀਂ ਨਾ ਦੂਰ, ਉਹਦੇ ਅੰਦਰ ਤਾਂ ਸ਼ੈਤਾਨ ਹੈਗਾ। ਜੇ ਤਾਂ ਪ੍ਰਿਥੀ ਚੰਦ ਸੀਗਾ, ਉਹਦੇ ਅੰਦਰ ਸ਼ੈਤਾਨ ਸੀ, ਤੇ ਅਰਜਨ ਦੇ ਅੰਦਰ ਹਰ ਸੀਗਾ। ਇਹ ਹੈਗੀ ਇਹਦੀ ਵਿਆਖਿਆ। ਸੋਰੀ, ਮੇਰੇ ਕੱਫ ਆਉਂਦੀ ਨਹੀਂ, ਮੇਰੀ ਹਟ ਜਾਏਗੀ ਉਹਦੇ।